इकबाल सिंह जिन्हों का कि एक हादसे दौरान जरा शरीर का 75% हिस्सा जरा कम करना बंद कर गया सी। मैटर जो भी थी 250 रुपया बन जाता है 4 घंटे की शिफ्ट करना। उस टाइम 12 साल तक मैं बैठते रहा। मैं सल्यूट करते हैं, धन्यवाद करते हैं कि तू यहोजी कंडीशन काम करता गया। कोई चंगे प्लेयर नौजवान जोड़े वो नहीं कम करते, कहते कि असी बैठे बैठे खाइए सू कमान ना। तो 10 मिनट लेट हो गए हो, तो जो उन्होंने कोल पहुंचीदा है तो वो देख के हैरान हो जाते हैं कि यहोजा बंदा एक जोमैटो में कम करता पाया। की लगता है कि अगर 250 रुपया रोजाना कमाते जे तो जी 15,000 रुपया बकाया है वह इंस्टॉलमेंट दे सकते जे या किस तरीके नाल? मेहनत कर रहे हैं, जिंदगी नाल लड़ रहे हैं, हौली हौली जिंदगी दे विच कुछ बनांगे जरूर। जी हाँ, ये जज्बा लैके अमृतसर का एक नौजवान चलिया है जिसके शरीर का 25% हिस्सा ही कम करता है। उसका 12 साल पहले एक एक्सीडेंट होया सी जिस करके उसके शरीर का 75% हिस्सा जड़ा है वो कम करना बंद हो गया सी। लेकिन हुण मेहनत का जज्बा लैके चले ते जोमैटो कंपनी दे विच फूड डिलीवरी करन दा काम शुरू किया है। ट्राईसाइकल दे उपर फूड डिलीवरी किया जाता है, लेकिन ट्राईसाइकल दे अगे उन्हां वल्लों एक बैटरी अटैच की गई है जिस करके कि वह बैटरी दे नाल ट्राईसाइकल चलता है ते वह फूड डिलीवर करते हैं। जदों इस तरीके अपाहिज नौजवान सड़कां ते जाके मेहनत करता है तो लोग उन्होंने सलूट जरूर करते हैं। नौजवान साढ़े नाल मौजूद है, गलबात करते हैं। वाहेगुरु जी का खालसा जी, वाहेगुरु जी की फतेह। वाहेगुरु जी का खालसा, वाहेगुरु जी की फतेह। जी आप जी का नाम की है जी, तो की ये हादसा वापर है जिंदगी? इकबाल सिंह जी मेरा नाम है जी। तो 14 जून 2009 मेरा एक्सीडेंट हो जाता है श्री हेमकुंड साहब यात्रा से बस आने समय जी। चंडीगढ़ लागे राजपुरा रोड है, उत्थे एक्सीडेंट होया जी। तो रीढ़ की हड्डी टुट गई सी। उस वक्त ही मेरा 75% जोड़ा हिस्सा वो डैमेज हो जाता है, 25% जोड़ा हिस्सा वो कम है। हाँ जी। तो फिर 12 साल किस तरीके रहे, घर के की हालात रहे 12 साल तक? मैनू जी हूँ तक 14 साल 1 महीना दे 12-13 दिन हो गए ने। तो उस टाइम 12 साल तक मैं बैठते रहा। जो मैनू न्यूमोशन का प्रोडक्ट मिलया मैं खरीदया, इंस्टॉलमेंट पर मैं लिया। तो उस टाइम ही मेरा दिल करता से कि मैं जोमैटो में कम कर सकता, मैं होर कि अदर कम नहीं कर सकता। तो जी न्यूमोशन का प्रोडक्ट जी वो बैटरी जी 30% जी कवर करती सी। तो उहदे विच जोमैटो च कम करन वास्ते वो बिल्कुल सही नहीं सी, उहदे वास्ते मैनू बैटरी एक्सट्रा रखाउणी पई जिहड़ी कि मेरी 15,000 की बैटरी बड़ी, 30,000 की बैटरी बड़ी, तो 15,000 मैं दे के लिया, तो 15,000 जे उहनूं देणा है। इंस्टॉलमेंट चलती पई? हाँ जी जी। तो इंस्टॉलमेंट तो नहीं चलती, वो वीर इन्ना चंगा सीगा कि कहिंदा वी 2-4 महीने च पैसे कमाएगा तो दे सी, उहदा बहुत बहुत धन्यवाद जी। हुण अगर जोमैटो की गल करिए तो फिर रोजाना किन्ने क पैसे बन जाते जोमैटो? जोमैटो च भी जी 250 रुपया बन जाता है 4 घंटे की शिफ्ट करना। तो वह गुजारा तो नहीं होंगे, तो जोड़ा रोज़मर्रा का अपना खर्चा है वो मैं चकता पाया। इन्ना कि मेरी वाइफ में इन्ना हो गया है कि मेरे मोढ़ियां तो थोड़ा भार हल्का हो गया। की लगता है कि अगर 250 रुपया रोजाना कमाते जे तो जी 15,000 रुपया बकाया है वह इंस्टॉलमेंट दे सकते जे या किस तरीके? देखो जी, मेरिया किश्त एल ई डी एदियां ने 2600 रुपया किश्त जाती है, 40,000 की एल ई डी ले सी बच्चों के कारण, बच्चे दूसरे दिन घर टीवी देखते जी, मेरे को टीवी नहीं सी है, तो वह भी थोड़े जे पैसे दे के तो मैं ओदियाँ किश्त करवाइया। तो पेंशन आती है कुछ वो किश्त दे जाइए, तो उस वीर ने भी हौली हौली पैसे देता।
ਤਾਂ ਫਿਰ ਜਦੋਂ ਤੁਸੀਂ ਫੂਡ ਡਿਲੀਵਰੀ ਕਰਨ ਜਾਂਦੇ ਜੇ ਤਾਂ ਰਸਤੇ 'ਚ ਲੋਕ ਮਿਲਦੇ ਹੋਣਗੇ, ਐਪਰੀਸ਼ੀਏਟ ਕਰਦੇ ਆ ਤੁਹਾਨੂੰ? ਬਹੁਤ ਬਹੁਤ ਜੀ ਐਪਰੀਸ਼ੀਏਟ ਕਰਦੇ ਨੇ, ਮੈਨੂੰ ਸਲਿਊਟ ਕਰਦੇ ਨੇ, ਧੰਨਵਾਦ ਕਰਦੇ ਨੇ ਕਿ ਤੂੰ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਕੰਮ ਕਰਦਾ ਪਿਆ। ਕੋਈ ਚੰਗੇ ਭਲੇ ਨੌਜਵਾਨ ਜਿਹੜੇ ਉਹ ਨਹੀਂ ਕੰਮ ਕਰਦੇ, ਕਹਿੰਦੇ ਕਿ ਅਸੀਂ ਬੈਠੇ ਬੈਠੇ ਖਾਈਏ, ਸਾਨੂੰ ਕਮਾਉਣ ਨਾ ਜੀ। ਹਾਂਜੀ, ਲੇਕਿਨ ਅਗਰ ਗੱਲ ਕੀਤੀ ਜਾਵੇ ਜਦੋਂ ਤੁਸੀਂ ਫੂਡ ਲੈ ਕੇ ਜਾਂਦੇ ਤੇ ਕਿਸੇ ਵੇਲੇ ਲੇਟ ਵੀ ਹੋ ਜਾਂਦੇ ਹੋਵੋਗੇ, ਤਾਂ ਫਿਰ ਜਿਹੜਾ ਫੂਡ ਡਿਲੀਵਰ ਕਰਦਾ ਉਹਨੂੰ ਹੁੰਦਾ ਕਿ ਮੈਨੂੰ 15-20 ਮਿੰਟ 'ਚ ਫੂਡ ਮੇਰੇ ਕੋਲ ਆ ਜਾਵੇ, ਫਿਰ ਜਦੋਂ ਲੇਟ ਹੁੰਦੇ ਤਾਂ ਕੀ ਫਿਰ ਅਗਲੇ ਬੋਲਦੇ ਆ ਜਾਂ ਕਿੱਦਾਂ? ਜੀ ਜ਼ਰੂਰ ਬੋਲਦੇ ਨੇ ਜਦੋਂ ਡਿਲੀਵਰੀ ਲੇਟ ਹੋ ਜਾਂਦੀ ਆ, ਫੋਨ ਕਰਦੇ ਕਿ ਤੁਸੀਂ 15 ਮਿੰਟ ਲੇਟ ਹੋ ਗਏ ਹੋ, ਤੁਸੀਂ 10 ਮਿੰਟ ਲੇਟ ਹੋ ਗਏ ਹੋ। ਅਤੇ ਜਦੋਂ ਉਹਨਾਂ ਦੇ ਕੋਲ ਪਹੁੰਚੀਦਾ ਹੈ ਅਤੇ ਉਹ ਦੇਖ ਕੇ ਹੈਰਾਨ ਹੋ ਜਾਂਦੇ ਨੇ ਕਿ ਇਹੋ ਜਿਹਾ ਬੰਦਾ ਇੱਕ ਜਮੈਟੋ ਵਿੱਚ ਕੰਮ ਕਰਦਾ ਪਿਆ, ਅਤੇ ਉਹ ਵੀ ਜੀ ਉਹਨਾਂ ਦਾ ਸਾਰਾ ਗੁੱਸਾ ਠੰਡਾ ਹੋ ਜਾਂਦਾ ਹੈ ਅਤੇ ਉਹ ਵੀ ਉਹਨੂੰ ਸਲਿਊਟ ਕਰਦੇ ਨੇ। ਕਿਸੇ ਵੇਲੇ ਕੀ ਹੁੰਦਾ ਜਦੋਂ ਫੂਡ ਲੈਣ ਵਾਸਤੇ ਜਾਣਾ ਹੁੰਦਾ ਨਾ, ਉਦੋਂ ਦੁਕਾਨਦਾਰ ਕਹਿੰਦਾ ਵੀ ਡਿਲੀਵਰੀ ਬੋਆਏ ਅੰਦਰ ਆ ਕੇ ਜਿਹੜਾ ਫੂਡ ਲੈ ਕੇ ਜਾਵੇ, ਉਸ ਦੌਰਾਨ ਵੀ ਦੁਕਾਨਦਾਰ ਮਦਦ ਕਰਦੇ ਆ, ਹੈਲਪ ਕਰਦੇ? ਬਿਲਕੁਲ ਜੀ, ਜਦੋਂ ਮੈਂ ਰੈਸਟੋਰੈਂਟ 'ਤੇ ਜਾਂਦਾ ਹੈ ਅਤੇ ਰੈਸਟੋਰੈਂਟ ਵਾਲੇ ਵੀਰ ਜੀ ਨੇ ਉਹ ਵੀ ਬੜੀ ਹੈਲਪ ਕਰਦੇ, ਉਸੇ ਵੇਲੇ ਮੇਰਾ ਔਡਰ ID ਲੈ ਕੇ ਔਡਰ ਦੇ ਕੇ ਜਾਂਦੇ ਨੇ। ਅਤੇ ਜੇ ਉਹ ਨਾ ਆਉਣ ਤਾਂ ਬਾਹਰੋਂ ਜਿਹੜੇ ਆਉਂਦੇ ਆ ਜੋਮੈਟੋ ਵਾਲੇ ਵੀਰ ਜੀ, ਉਹ ਵੀ ਮੇਰੀ ਬੜੀ ਹੈਲਪ ਕਰਦੇ ਜੀ। ਕੰਪਨੀ ਦਾ ਕਿਸ ਤਰੀਕੇ ਦਾ ਸਹਿਯੋਗ ਹੈ, ਕਿਉਂਕਿ ਅਪਾਹਿਜ ਜੇ ਨੌਕਰੀ ਮਿਲਣ ਦੇ ਵਿੱਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਜਾਂ ਕੰਪਨੀ ਨੇ ਸਹਿਯੋਗ ਪੂਰੇ ਤਰੀਕੇ ਦਿੱਤਾ? ਕੰਪਨੀ ਨੇ ਵੇਖੋ ਜੀ ਸਹਿਯੋਗ ਅਤੇ ਤਾੜੀਆਂ ਦੇ, ਉਹਨਾਂ ਨੇ ਵੀਡੀਓ ਜ਼ਰੂਰ ਬਣਾਈਆਂ ਕਿ ਅਸੀਂ ਜੋਮੈਟੋ ਵੱਲੋਂ ਕੁਝ ਤੁਹਾਡੀ ਹੈਲਪ ਕਰਾਂਗੇ, ਪਰ ਹਾਲੇ ਤੱਕ ਕੋਈ ਜਿਹੜਾ ਉਹਦਾ ਰਿਜ਼ਲਟ ਨਹੀਂ ਨਿਕਲਿਆ। ਅਤੇ ਬਾਕੀ ਜੋ ਵੀ ਉਹਦੀ ਮਤਲਬ ਵੀ ਹੁੰਦਾ ਵਾ, ਪ੍ਰੋਫਿਟ ਹੁੰਦਾ ਵਾ, ਉਹ ਮੈਨੂੰ ਮਿਲ ਜਾਂਦਾ ਵਾ 25-30 ਰੁਪਏ ਇੱਕ ਔਡਰ 'ਤੇ। ਹਾਂਜੀ, ਕਿਸੇ ਵੇਲੇ ਕੋਈ ਕਸਟਮਰ ਵੀ ਮਦਦ ਕਰ ਦਿੰਦਾ, ਜਿਸ ਤਰ੍ਹਾਂ ਕਿਸੇ ਵੇਲੇ ਕੋਈ ਔਡਰ ਹੁੰਦਾ 124-125, ਉਹ ਜਿਹੜੇ ਉੱਪਰਲੇ 5-7 ਰੁਪਏ ਹੁੰਦੇ ਛੱਡ ਦਿੰਦੇ ਕਿ ਨਹੀਂ? ਕਈ ਤਾਂ ਵੀਰ ਜੀ ਬਹੁਤ ਦਇਆਵਾਨ ਹੁੰਦੇ ਨੇ, ਜਿਸ ਤਰ੍ਹਾਂ ਕਿ 147 ਦਾ ਔਡਰ ਆ ਉਹ 200 ਰੁਪਇਆ ਦੇ ਦਿੰਦੇ, ਅਤੇ ਕਈ ਜਿਹੜੇ ਆ ਉਹ 175 ਦਾ ਵੀ ਔਡਰ ਹੋਵੇ ਅਤੇ 175 ਰੁਪਈਏ ਹੀ ਦੇ। ਜੀ ਜੀ, ਅਤੇ ਉਹਦੇ ਵਿੱਚ ਵੀ ਅਸੀਂ ਉਹਨਾਂ ਨੂੰ ਕਹੀਦਾ ਵੀ 5 ਰੁਪਈਆ ਤੁਸੀਂ ਰਹਿ ਦਿਓ 170 ਜੀ। ਹਾਂਜੀ, ਅਤੇ ਜਦੋਂ ਤੁਸੀਂ ਬਾਹਰ ਜਾਂਦੇ ਜੇ, ਜਦੋਂ ਫੀਲਡ 'ਚ ਜਾਂਦੇ ਜੇ, ਕਈ ਲੋਕ ਤੁਹਾਨੂੰ ਅਜਿਹੇ ਮਿਲੇ ਹੋਣੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਉਹਨੇ ਮੰਗ ਕੇ ਖਾਂਦੇ, ਫਿਰ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ? ਉਹਨਾਂ ਲੋਕਾਂ ਨੂੰ ਤਾਂ ਮੈਂ ਇਹ ਹੀ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਤੁਸੀਂ ਪਰਮਾਤਮਾ 'ਤੇ ਵਿਸ਼ਵਾਸ ਰੱਖੋ, ਨਾਮ ਜਪੋ, ਵੰਡ ਜਪੋ, ਕਿਰਤ ਕਰੋ। ਹਾਂਜੀ, ਕਿਰਤ ਕਰਕੇ ਖਾਓ, ਤੁਹਾਨੂੰ ਕਦੀ ਵੀ ਨਿਰਾਸ਼ਾ ਜਿਹੜੀ ਉਹ ਹੱਥ ਨਹੀਂ ਆਏਗੀ, ਹਮੇਸ਼ਾ ਹੀ ਸਫਲਤਾ ਹਾਸਲ ਹੈ। ਹੁਣ ਜਦੋਂ ਤੁਸੀਂ ਜਾਣਦੇ ਜੇ ਰਸਤੇ 'ਚ ਲੋਕ ਕਿਸ ਤਰੀਕੇ ਨਾਲ ਐਪਰੀਸ਼ੀਏਟ ਕਰਦੇ ਆ ਤੁਹਾਨੂੰ? ਉਹ ਤਾਂ ਮੈਨੂੰ ਇੱਕ ਸਲਿਊਟ ਕਰਕੇ ਕਹਿੰਦੇ ਆ ਕਿ ਤੁਸੀਂ ਧੰਨ ਜੇ ਕਿ ਤੁਸੀਂ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਕੰਮ ਕਰਦੇ ਪਏ ਕਿ ਮੰਗੇ ਨਹੀਂ ਖਾਂਦੇ, ਨਹੀਂ ਤਾਂ ਕਈ ਚੰਗੇ ਭਲੇ ਜਿਹੜੇ ਨੌਜਵਾਨ ਆ ਉਹ ਕਹਿੰਦੇ ਆ ਕਿ ਅਸੀਂ ਬੈਠੇ ਬਿਠਾਏ ਖਾਈਏ, ਸਾਨੂੰ ਅਸੀਂ ਰਾਤ ਨੂੰ ਚੋਰੀਆਂ ਡਕੈਤੀਆਂ ਕਰੀਏ ਅਤੇ ਦਿਨੇ ਰਮਾਨ ਨਾ ਸੁਣੀਏ ਜੀ। ਤਾਂ ਬਿਲਕੁਲ ਇਹ ਸੀ ਇਕਬਾਲ ਸਿੰਘ, ਜਿਨ੍ਹਾਂ ਦਾ ਕਿ ਇੱਕ ਹਾਦਸੇ ਦੌਰਾਨ ਜਿਹੜਾ ਸਰੀਰ ਦਾ 75% ਹਿੱਸਾ ਜਿਹੜਾ ਉਹ ਕੰਮ ਕਰਨਾ ਬੰਦ ਕਰ ਗਿਆ ਸੀ, ਲੇਕਿਨ ਜਜ਼ਬਾ ਹੈ ਮਿਹਨਤ ਕਰਕੇ ਖਾਣ ਦਾ, ਤਾਂ ਮਿਹਨਤ ਹੁਣ ਲਗਾਤਾਰ ਜਾਰੀ ਹੈ। ਜੋਮੈਟੋ ਦੇ ਵਿੱਚ ਜੋਬ ਮਿਲੀ ਹੈ, ਟ੍ਰਾਈਸਾਈਕਲ ਬੈਟਰੀ ਵਾਲਾ ਇਹਨਾਂ ਦੇ ਕੋਲ ਹੈ, ਇੰਸਟਾਲਮੈਂਟ ਦੇ ਉੱਪਰ ਲਿੱਤਾ ਹੈ, ਅਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਆਪਣੀ ਮਿਹਨਤ ਕਰਕੇ ਖਾਂਦੇ ਆ, ਚਾਹੇ ਥੋੜ੍ਹਾ ਕਮਾ ਕੇ ਲਿਆਉਂਦੇ ਆ, ਲੇਕਿਨ ਆਪਣੀ ਮਿਹਨਤ ਦੇ ਨਾਲ ਉਹਨਾਂ ਨੂੰ ਜਿਹੜੀ ਕਮਾਈ ਹੈ ਉਸ ਦੇ ਨਾਲ ਉਹਨਾਂ ਨੂੰ ਸਬਰ ਜ਼ਰੂਰ ਮਿਲ ਰਿਹਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੁਕੇਸ਼ ਮਹਿਰਾ, ਪ੍ਰਾਈਮ ਏਸ਼ੀਆ, ਅੰਮ੍ਰਿਤਸਰ।